ठीक है, जो झाड़ होगा बायोमास होगा पक्का लगना होगा चीन की ऑटोमेटिकली बढ़ेगा क्योंकि बन के खेत हो जाए इतने असं कट लेंगे। जे असं हम झाड़ बढ़ावा हूँ ये असं एक सवाल यह आता कि अगर अस्सू पत्तू के गन्ने की बिजाई करते हैं, मैं मकेरिया की गल नहीं करूँगा, मैं पूरे पंजाब में ही कि अस्सू पत्तू के गन्ना लगता साढ़ा 10-12% 15 कह लो 15 भी है ठीक है 10 भी खिच धू के हूँ एक मैं भी जिमीदार हाँ मैं कणक के बढ़ गन्ना ला रहा वो भी 2-4% है 5% वो भी है हूँ इतने 10% है उत्थे 5% है वो जो 5% वाला गन्ना है वो कि सू फरवरी मास के झाड़ पूरा देजूगा नहीं देगा बहुत बढ़िया पाँच दस और उ चीज़ जरा अस 10-15% कह रहे जो सा 15-20 हो जाए नहीं वह नुकसान है इसके ना फिर तकनीक दसीए हूँ मैं वो थोड़ा बरीके वाली गल पर आऊँगा हम आप गन्ना लाना और किस तरह लाना और फायदेमंद कि बना वो मेरा हम क्योंकि बाकी गन्ना तुम कर चुके सारा मैं एक मिसाल के तौर पर कहना सिर्फ गन्ने फायदेमंद बना और इस सीजन के अगर लाँगा तो की करना चाहिए सब तो पहले दैट्स द रेड लॉट की मैं बात करूँगा गल मैनेजमेंट की और टैक्नीकल पॉइंट किया जे सपोज असी 1,00,000 हैक्टेयर के 25-30% गन्ना असं अस्सू पत्तू वाला लेके आने ना देखो किन्ने फायदे हो सिर्फ एक फायदा बना नंबर एक कि जो असी 7-8 अक्टूबर के बिजाई करते हाँ 9 नवंबर लास्ट के साड़ी मिल चलती है सीधा सीधा 10-15% गन्ने का झाड़ वाधा बढ़ूगा कि नहीं बढ़ू एक फायदा सिर्फ सीजन चेंज करना आप कुछ नहीं किया गन्ना ही बीजा पहले फरवरी मार्च ब्याह च बीजते से थोड़ा जहा 7-8 अक्टूबर के बीज लिया दूजा पॉइंट मैं उतो मिल गया चार्ट लिखा हुआ असी हाले भी गन्ना 2.5 फुट 26 इंच 2.5 फुट 3 फुट से ला रहे जी मैक्सीम उ लग रहा बहुत जोर ला रहे कि नहीं थोड़ा बधाई कि असी गन्ने चौड़ी विधि के नाल ला के जाते हैं उधर देख एक इसी सीजन के अगले सीजन से नहीं जाना आगे क्योंकि अच्छ खड़े आप अज की गल करा जे असी इस गन्ने औरतों के बीच लाने तो मैं कहना 10-15% झाड़ बढ़ता और इस खेत में तुम कि नई तकनीक दसो और किन्नी घाट भी गल की वो मैं बाद करूँगा डिस्कस करेंगे जो असी खेत तैयार करते हाँ साडा कणक और झोने का फसली चक्कर बहुत बड़ा बदलाव कि भारी मशीनरी आप बदलते हैं कंबाइना भी चल रही पटलर कद्दू सब कुछ चलता असं किन्ने बंदे हैं जोड़े कि तह तोड़ हल का यूज करते हैं जो MG प्लाओ का वरतों करते हैं है? मैं वही कह रहा कि ठाकर साहब ने हाथ खड़ा किया दसा किया पर मैं कहते किन्ने करते वो किन्नी करते 250 दो बंदे कह रहे हैं असं करते हैं और उस खेत के जो असं 14 महीने वाली फसल में देंगे हैं जो वो जमदा जी जड़ा ही पूरिया नहीं होंगे तो जी असं खुराक पाँदी बूटे खुराक ही नहीं मिलती फिर असं सोचते कि झाड़ लोगे नहीं बनते तो वो जी तय तौर पर असं कहने भी 1x1 मीटर के उन्होंने मार लीजिए खेत तैयार कर तो पहला उसे क्या जो मिट्टी की तह बनी होंगी वो टुट गई मिट्टी भुरभुरी होगी और जो बाद असं खालियाँ कटे खालियाँ जो अगले आऊगा पानी के एक छोटे जे पॉइंट न 5-7% ये तो जो सब सॉइलर जो आप कहना तय तौड़ क्यों वो पानी जी असं मिट्टी पानी लाने ना पानी रिटेन करने की कैपेसिटी बढ़ती है जी खाद पानी असं खादा पक्की इनपुट्स पाने उन्होंने चंगी तरह आता रूट चंगी डिवेलप होंगे थलो जमीन चो ट्रक चुका बड़ा होगा फायदा होगा हूँ गल आ गई वो 4 फुट वाली जो असं 2.5 फुट पर लाने आजी बैड मक्की भी लगती है लाने मैं एग्जाम्पल कोट करूँगा जोड़ा मेरा किसान भीर मक्की लाता मक्की की दूरी किन्नी रखते हैं लाइन टू लाइन 2 फुट 2 फुट 24 इंच की है जी सर हूँ मक्की के एक दाने चो किन्ने टंडे निकलते हैं एक ही टंडा निकलना मक्की किन्ने दिन की फसल है 4-4.5 महीने 4 मैं 4 पैसे 120 दिन पैसे
एक बीज बीजना, एक टंडा निकलना, ढाई फुट दो फुट से लाउनी है मक्की। दूजी साइड पता गन्ना खड़ा जिसे छे टंडे निकलने, 12 महीने खेत रहना और ढाई फुट से लाना, फिर कहना साढ़े झाड़ नहीं आए, फिर किदा का बन फसल। गन्ने की फसल क्योंकि ज्यादा देर की है, इहदा भी हक बनता। जे रब ने इहनू 10-12 महीने देते हैं तो इहनू साडा भी फर्ज बनता कि इहनू उन्ना क मौका दीजिए, उन्ना क स्पेस दीजिए ताकि ग्रो हो। अगर इहनू असी 4 फुट पर लै जाए, 2 फायदे हो गए सर। 4 फुट पर लै जाने, एक तो साडा बीज घट पैंदा, बीज के पैसे बचेंगे। दूजा जो असं 4 फुट से 2 लाइन लाने, 1 लाइन ला लो जो 2 नालियाँ डूबियां नालियाँ 9 इंच वाली जिन्होंने असं थरो कहने हैं, ठीक है। एक हो गया कि छोटा हाल ला के सिंचाई कर ली प्लैट मैथ का, हूँ असं थरो के नाल गल करें 4 फुट। अगर असी वो 2 लाइन ला दें 9 इंच वाली, बीज बचे सर 4 फुट खाली छीए, वो जो असं बीज बचा लिया पैसे बचे। अगर उन्होंने भी 4 बीज करते हैं तो सारा घट्टो घट 8 से 10 क्वांटल बीज आराम नाल रिवायती ढंग बीजा फिर बचता। हाले असं पनीरी वगैरह जो बाकी नए टेक्निक की गल नहीं की, जी तो 8 से 10 क्वांटल नाल बीज सक जाए, और खासकर इस सीजन के जो अद असं वो करते बीज के पैसे बच गए। हूँ सर एक ध्यान होर रखो कि जो असं खाद दर्शक कहते कि पाने ज़्यादा पाने सर, खर्चे ज़्यादा करके झाड़ बढ़ा सियाना पाना, घट खर्चे भी असं झाड़ बढ़ा सकते। तो हूँ जो असं कणक का सॉरी खाद का जो छट्टा मारते मारते ना खेत, जो 4 फुट खाली पिया तो नदीना खाने वास्ते थोड़ी पानी, खाद का भी एक बैग बचिया बच गया। क्यों? क्योंकि गन्ना तो लग्या थाली दे विच, उन्हों टेक्निकली कहते हैं कि और थाली दे विच खाद पाई जाए तो साढ़ा 30% की खाद की खपत घट। एक खाद के पैसे बच गए, दूजा जी बैंडर प्लेसमेंट हो गई जिते जड़ा के बीच नाल ही जाके खाद पई है, वो बूटे को पूरी खुराक मिलनी है, उसकी ग्रोथ भी चंगी होनी है, उसका जो फायदा होना झाड़ में वाधा हो गया। खाद बच गई, बीज बच गया। तीजा फायदा पानी जो कि साडा गवर्नमेंट साइड बड़ा प्रेशर से पानी थले चला गया, आ हो गया जो असं फ्लैट मार्केट के नाल एक साइड का चवचा खोल के नक्का खोल के पानी खेत का भरते हैं ना, कई बार खेत साढ़े लैवल नहीं होंगे गन्ने वाले, जितने माड़ा थोड़ा डाउन होए उत्ते पानी गोडा गोडा कढ़ जाता, तो जितने माड़ी के सलोप हो गए 1.5 फीट उत्ते चढ़ता, तो खेत गन्ने की ग्रोथ बराबर नहीं आती। पर जो असं लाइना के भी चलाया होगा तो तुम्हें तो लगेगा जिदा पनीर के नाल गन्ना बीजा हो सब पूरा चलिए। तुम कणक झोने के खेत भी सर देखते होने, जो असं बट के नाल नाल गुजरते हैं नाल के जो बूटे होंगे थोड़े जो सिर चढ़ते होंगे कि नहीं होंगे, बट के नाल मीटर तक आप देखिए अगर झोने की बली नॉर्मल 15 या 18 सेंटीमीटर की होंगी है ना, वो 20-22 सेंटीमीटर की होंगी है, वो तो घट्टो घट 15-20 दाने अच्छा बनते हैं। जो 1 मीटर अंदर खेत जाइए वो घटता जाता, कणक भी इदा ही ठीक है, वो 15-20 बनते, वो 8-10 बनते हैं। वो क्यों? वो क्योंकि जी साइड का वो बॉर्डर इफेक्ट मिलता ना, वो धुप पूरी मिलती है, हवा पूरी मिलती है, वो बूटे फिर चढ़ते इस करके। हुण वो चीज़ असं गन्ने नूं दे रहे हैं जो 4 फुट ते ला रहे हैं, खाद पानी असं बिल्कुल जिथे रिक्वायर्ड आ उत्थे ही पा रहे, दोनों साइड चंगी हवा लग रही, चंगा पानी लग गया, वो बॉर्डर इफेक्ट ना दोनों नूं मिलना, वो बॉर्डर इफेक्ट करके भी गन्ने दे चार ते गन्ना असीं लाउंदे सर। असीं पहले कहिंदे सी असीं 30 साल तों गन्ना ला रहे हैं पर क्योंकि थोड़ा जिहा बदलाव है, ये बदलाव इस करके क्योंकि हम पहले एक मिथ सी जी साडे बजुर्ग कहिंदे सी कि दब के खा ते डट के खा, पर 2 साल करोना दे जिहड़े गए ये सानूं सबक सिखा गए कि ढंग नाल खा ते सियाणप नाल खा, जे सियाणप नाल खा ते ढंग नाल खा, क्योंकि वो चीज़ां नूं सानूं करन लग्गे। दूजा टैक्नोलॉजी की दौर चली हुई है, पेपरां महंगीआं होईआं, उस चीज़ के विच की है वो फायदा हो। हुण तुसीं नवीं टेक्नीक की गल कीती सर, हुण मैं लेबर दा लफ्ज़ निकल गया क्योंकि कटर प्लांटर मशीनां आ गईआं, रिकमेंडेशन हो गईआं सिफारिश कि गन्ना कट के लिया पिछे रखना, वो नाल ही कट दूंगा, नाल ही मिट्टी पा दा, नाल दे बिल भी है, खाद पानी भी पा दा, तो लेबर भी कट तकनीक साइड में यूनिवर्सिटी साइड को सिफारिश हो गया है। कमर्शियलाइज करके मशीना ने मशीना चाहिए कि या तो मिल की साइड मिल नहीं ले पा रही, पर हम रीसेंटली एक मीटिंग हुई है जो साडे एरिया के सोसाइटीज है जिम्मेदारी सोसाइटी है, वो सोसाइटीज के थ्रू लैके कॉपरेटिव के थ्रू मतलब
ਦਿੱਤਾ ਜਾਊਗਾ ਕਿ ਜਿੰਨੀ ਆਦਾ ਭਰਾ ਹੋਵੇ, ਪਰ ਟੈਕਨੀਕਸ ਹੈਗੀਆਂ ਸਰ, ਪਰ ਟਾਈਮ ਲੱਗਦਾ ਸਰ। ਉਹ ਫਾਇਦਾ ਹੋ ਗਿਆ ਸਰ, ਚਾਰ ਦਾ ਚਾਰ ਫਾਇਦੇ ਆਏ ਇੱਕੇ ਸੀਜ਼ਨ ਦੇ ਵਿੱਚ। ਆਪਾਂ ਕੀ ਕੀਤਾ? ਕੁਛ ਨਹੀਂ ਕੀਤਾ, ਸਿਰਫ ਸੀਜ਼ਨ ਬਦਲਿਆ ਅਤੇ ਉਹਦੀ ਦੂਰੀ ਵਧਾਈ। ਹੁਣ ਜਿਹੜਾ ਚਾਰ ਫੁੱਟ ਛੱਡਿਆ ਸੀ ਡਾਕਟਰ ਸਾਹਿਬ ਨੇ, ਅੰਤਰ ਫਸਲਾਂ ਦੀ ਅਤੇ ਰਲਵਾਂ ਫਸਲਾਂ ਦੀ ਗੱਲ ਕੀਤੀ, ਇੱਥੇ ਉੱਥੇ ਨਦੀਆਂ ਨਹੀਂ ਉਗਾਉਣੀ। ਔਰ ਖਾਸ ਕਰ ਇਸ ਸੀਜ਼ਨ ਦੇ ਵਿੱਚ ਜਦੋਂ ਗੰਨਾ ਬੀਜਦੇ ਹਾਂ, ਸਾਨੂੰ ਬਹੁਤ ਵੱਡੀ ਆਪਸ਼ਨ ਮਿਲ ਜਾਂਦੀ ਹੈ ਕਿ ਅਸੀਂ ਰਲਵਾਂ ਫਸਲਾਂ ਇੰਟਰਕ੍ਰੋਪਿੰਗ ਕਰ ਸਕਦੇ ਹਾਂ। ਪਰ ਉੱਥੇ ਇੱਕ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਜ਼ਰੂਰਤ ਹੈ। ਫਸਲਾਂ 'ਤੇ 15-16 ਸਿਫਾਰਸ਼ ਕੀਤੀਆਂ ਹੋਈਆਂ, ਪਰ ਉਸ ਫਸਲ ਨੂੰ ਹੱਥ ਪਾਉਣਾ ਜਿਹੜੀ ਗੰਨੇ ਨੂੰ ਸ਼ੇਡ ਨਾ ਕਰੇ, ਗੰਨੇ ਦੇ ਉੱਤੇ ਨਾ ਕਰੇ, ਜਿੱਦਾਂ ਸਰੋਂ ਹੋ ਗਈ ਜਾਂ ਬਾਕੀ ਚੀਜ਼ਾਂ, ਕਿਉਂਕਿ ਉੱਥੇ ਉਹਦਾ ਜਾਲ ਘੱਟ ਬਚਦਾ ਗੰਨੇ। ਉਹ ਜਿਹੜੀ ਚੀਜ਼ ਹੈ, ਛੋਟੀ ਫਸਲ ਲਾ ਲਓ ਤੁਸੀਂ, ਪਿਆਜ਼ ਲਾ ਲਓ ਤੁਸੀਂ, ਲਸਣ ਲਾ ਲਓ ਤੁਸੀਂ, ਟਮਾਟਰ ਲਾ ਲਓ, ਗੋਭੀ ਲਾ ਲਓ, ਮੂਲੀ ਲਾ ਲਓ, ਗਾਜਰ ਲਾ ਲਓ, ਉਹ ਜਿਹੜੀ ਚੀਜ਼ ਹੈ, ਕਿਉਂਕਿ ਉਹ ਤਾਂ ਜਨਵਰੀ ਫਰਵਰੀ ਤੱਕ ਕੱਟਿਆ ਜਾਂਦਾ ਕੱਟਿਆ ਗਿਆ। ਜਿਹੜੀ ਅਸੀਂ ਇਹਨਾਂ ਛੋਟੀਆਂ ਫਸਲਾਂ ਦੀ ਸਾਂਭ ਸੰਭਾਲ ਕਰਨੀ ਹੈ, ਉਸ ਮਿੱਟੀ ਦੇ ਵਿੱਚ ਮਾੜੀ ਮੋਟੀ ਗੋਡੀ ਵੀ ਪੈਂਦੀ ਰਹਿਣੀ, ਨਦੀਨ ਨਾਸ਼ਕ ਨਹੀਂ ਲੱਗਣੇ, ਕਿਉਂਕਿ ਉਹ ਜ਼ਹਿਰ ਮੁੜ ਕੇ ਸਾਡੇ ਕੋਲ ਆਉਣੇ। ਉਹ ਜਿਹੜੀ ਐਕਸਟਰਾ ਫਸਲ ਸਾਡੀ ਮਿਲ ਜਾਣੀ 3-4 ਮਹੀਨੇ ਵਿੱਚ, ਉਸ ਨੂੰ ਅਗਰ ਅਸੀਂ ਈਕੁਅਲ ਐਂਡ ਯੀਲਡ ਗੰਨੇ ਵਾਲਾ ਬਣਾਉਣੇ ਤਾਂ ਸਾਨੂੰ ਫਾਇਦਾ ਹੋਵੇ। ਪੰਜਵਾਂ ਹੋ ਗਿਆ ਸਰ, ਛੇਵਾਂ ਫਾਇਦਾ ਜਿਹੜੀ ਮਿੱਟੀ ਦੀ ਸਿਹਤ ਦੀ ਗੱਲ ਕਰ ਰਹੇ ਸੀ, ਉਹ ਜਿਹੜੀ ਰਲਵਾਂ ਫਸਲ ਦੀ ਰਹਿਣ ਖੁਦ ਖੇਤ ਦੇ ਵਿੱਚ ਰਹਿਣੀ, ਕਿਉਂਕਿ ਜਦੋਂ ਉਹ ਰਹਿਣ ਖੁਦ ਗਲਣੀ ਸੜਦੀ ਹੈ, ਉਹਨਾਂ ਸਾਡੀ ਮਿੱਟੀ ਦੀ ਸਿਹਤ, ਮਿੱਟੀ ਦੀ ਸਿਹਤ ਦਾ ਕਹਿਣ ਦਾ ਭਾਵ ਹੈ ਕਿ ਉਹਦੇ ਵਿੱਚ ਜਿਹੜੀ ਔਰਗੈਨਿਕ ਕਾਰਬਨ ਆਪਾਂ ਕਹਿੰਦੇ ਜੈਵਿਕ ਮਾਤਰਾ ਉਹ ਵੱਧ। ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਸੀ ਕਿ ਉਹ ਬਾਇਓ ਫਰਟੀਲਾਈਜ਼ਰ ਪਾਉਣਗੇ। ਬਾਇਓ ਫਰਟੀਲਾਈਜ਼ਰ 'ਚ ਕੀ ਹੋਊਗਾ? ਥੋੜ੍ਹਾ ਜਿਹਾ ਬੈਕਟੀਰੀਆ ਹੋਊਗਾ ਕੰਸੋਰਸ਼ੀਅਮ ਦੇ ਵਿੱਚ, ਉਹ ਮੁੱਲ ਖਰੀਦ ਕੇ ਲਿਆਉਣਾ। ਪਰ ਜਦੋਂ ਕਾਰਬਨ ਅਸੀਂ ਖੁਦ ਬਣਾਉਂਦੇ ਹਾਂ, ਪਰ ਸੰਭਾਲਦੇ ਨਹੀਂ, ਠੀਕ ਹੈ, ਉਹ ਜਦੋਂ ਗਲਤ ਸੜਨ ਹੋਣੀਆਂ ਤਾਂ ਉਹਦੀ ਜੈਵਿਕ ਮਾਦਾ ਵਧਣੀ ਹੈ। ਜਿਸ ਦਿਨ ਸਾਡੀ ਜੈਵਿਕ ਮਾਦਾ ਦੀ ਰੇਂਜ 0.4 ਤੋਂ ਉੱਤੇ ਹੋਊਗੀ ਨਾ, ਸਾਡੇ ਜਿਹੜੇ ਅਸੀਂ ਤੱਤ ਬਾਕੀ ਚੀਜ਼ਾਂ ਪਾਉਂਦੇ ਹਾਂ ਨਾ, ਉਹਦੀ ਜਿਹੜੀ ਐਫੀਸ਼ੈਂਸੀ, ਇੱਕ ਹੁੰਦਾ ਐਫੀਸ਼ੈਂਸੀ ਦਾ ਬਚਾਉਂਦਾ ਸ਼ਮਤਾ, ਇੱਕ ਬੰਦਾ ਹੁੰਦਾ ਵੀ ਬਹੁਤ ਜ਼ੋਰ ਲਾਉਂਦਾ, ਬਹੁਤ ਜ਼ੋਰ ਲਾਉਂਦਾ, ਪਰ ਉਹਦੀ ਐਫੀਸ਼ੈਂਸੀ 40% ਹੈ ਤਾਂ ਕਰਨਾ ਕੀ ਫਾਇਦਾ ਹੁੰਦਾ? ਫਿਰ ਉਹਦੀ ਜਿਹੜੀ ਕਪੈਸਿਟੀ ਹੈ, ਜਿਹੜੀ ਮਰਜ਼ੀ ਉਹਦੇ ਕੰਮ ਕਰਨ ਦੀ ਜਿਹੜੀ ਐਫੀਸ਼ੈਂਸੀ ਹੈ, ਅਗਰ ਉਹ 80% ਹੋ ਗਈ, ਜੇ ਇਹਦੇ 4 ਘੰਟਾ ਲਾਉਂਦਾ ਸੀ, ਇਹਨਾਂ 1.5 ਘੰਟੇ 'ਚ ਕੰਮ ਕਰ ਲੈਣਾ, ਉਹ ਫਾਇਦਾ ਹੋ ਜਾਣਾ। ਉਸ ਕਰੀ ਪਲਾਂਟ ਦੀ ਜਿਹੜੀ ਉਹ ਸ਼ਮਤਾ ਹੈ, ਖਾਦਾਂ ਸੁੱਟਣਾ ਜ਼ਮੀਨ 'ਚ ਅਲੱਗ ਚੀਜ਼ ਹੈ, ਉਹ ਖਾਦ ਦਾ ਸਹੀ ਵਰਤੋਂ ਸਹੀ ਥਾਂ 'ਤੇ ਸਹੀ ਸਟੇਜ 'ਤੇ ਉਸ ਬੂਟੇ ਨਾਲ ਕਿੰਨੀ ਚੱਕੀ ਹੈ ਜਿਹੜੀ ਸਾਨੂੰ ਮੁੜ ਕੇ ਮਿਲੀ ਹੈ। ਬਾਕੀ ਮਿੱਟੀ 'ਚ ਤਾਂ ਜੋ ਮਰਜ਼ੀ ਸੜ ਲਓ, ਮਿੱਟੀ ਨੇ ਤਾਂ ਮਨਾ ਕਰਨਾ ਨਹੀਂ ਨਾ, ਜਦੋਂ ਮਰਜ਼ੀ ਸੜ ਲਓ ਉਹ ਤਾਂ ਕੋਈ ਮਨਾ ਨਹੀਂ ਹੋਣਾ। ਤਾਂ ਉਹ ਜਿਹੜੀ ਜੈਵਿਕ ਮਾਦਾ ਅਗਰ ਸਾਡੀ ਹੁੰਦੀ ਹੈ, ਉਹ 6ਵਾਂ ਫਾਇਦਾ ਹੋ ਜਾਂਦਾ। ਸਿਰਫ ਕੀਤਾ ਕੀ ਹੈ ਸਰ, ਅਸੀਂ ਸੀਜ਼ਨ ਵੀ ਸਾਈਡ ਆਏ, ਥੋੜ੍ਹੀ ਦੂਰੀ ਕੀਤੀ ਹੈ, ਦੂਰੀ ਨੇ ਸਾਨੂੰ ਬਾਕੀ ਰਸਤੇ ਖੋਲ੍ਹ ਤੇ। ਔਰ ਖਰਚਾ ਉਹ ਬਹੁਤ ਵਧੀਆ ਪੁਆਇੰਟ ਲਿਖਿਆ ਕਿ ਘੱਟ ਝਾੜ ਨਾਲ ਜ਼ਿਆਦਾ ਬਣਾ, ਉਹਦੇ ਸਾਨੂੰ ਬੈਨੀਫਿਟਸ ਹੋ ਜਾਂਦੇ। ਡਾਕਟਰ ਸਾਹਿਬ ਨੇ ਗੱਲ ਕੀਤੀ ਸੀਗੀ, ਕੁਛ ਚੀਜ਼ਾਂ ਅਸੀਂ ਕਰਦੇ ਹਾਂ ਔਰ ਰੂਟੀਨ ਦੇ ਵਿੱਚ ਕਰਦੇ ਹਾਂ, ਕਈ ਵਾਰੀ ਜਾਣੇ ਵਿੱਚ ਅਣਜਾਣੇ ਵਿੱਚ, ਕਈ ਵਾਰੀ ਟਾਈਮ ਦੇ ਹਾਲਾਤ ਦੇ ਨਾਲ ਜਾਂ ਮੌਕੇ ਦੇ ਹਾਲਾਤ ਦੇ ਨਾਲ। ਆਪਾਂ ਬਿਜਾਈ ਦੀ ਗੱਲ ਕਰਦੇ, 4-5 ਸਾਲ ਪਹਿਲਾਂ ਦੀ ਗੱਲ ਹੈ, ਮੈਂ ਮੁਕੇਰੀਆਂ ਤੋਂ ਜਾ ਰਿਹਾ ਸੀ, ਜਦੋਂ ਪੁਲ 'ਤੇ ਪਾਰ ਕ੍ਰੋਸ ਕਰਦਾ ਸੀ ਤਾਂ ਬਿਜਾਈ ਚੜ੍ਹਦੀ ਸੀ, ਅਪ੍ਰੈਲ ਕਿ ਮਾਰਚ ਦਾ ਲਾਸਟ ਅਪ੍ਰੈਲ ਸੀ ਪਹਿਲਾਂ ਹਫ਼ਤਾ। ਅਤੇ ਮੇਰੇ ਜ਼ਿਮੀਂਦਾਰ ਵੀਰ ਨੇ ਲੇਬਰ ਨੂੰ ਠੇਕਾ ਦਿੱਤਾ ਹੋਇਆ ਸੀ ਵੀ ਕਿੱਲਾ ਬੀਜਣਾ, ਉੱਥੋਂ ਬੀਜ ਚੱਕਣਾ, ਇੱਥੇ ਬੀਜ ਦੇਣਾ, ਔਰ ਪੂਰੇ ਦਾ ਪੂਰਾ ਹੀ ਗੰਨਾ ਸਿਆਲ ਚ ਪਾ ਰਹੇ ਸੀ, ਉਹ ਸਿਆਣਾ ਪਾਣੀ ਸੀ। ਅਗਰ ਮੰਨਿਆ ਉਸ ਗੰਨੇ ਦੇ ਵਿੱਚ ਕਿਸੇ ਵਜ੍ਹਾ ਦੇ ਨਾਲ ਕੋਈ ਕਾਣਾਪਣ ਹੈ, ਚਾਹੇ ਉਹ ਕੀੜੇ ਦੀ ਵਜ੍ਹਾ ਦੇ ਨਾਲ ਹੈ, ਚਾਹੇ ਉਹ ਕਿਸੇ ਬਿਮਾਰੀ ਦੀ ਵਜ੍ਹਾ ਨਾਲ ਹੈ, ਚਾਹੇ ਸੋਕੜੇ ਦੀ ਵਜ੍ਹਾ ਨਾਲ, ਰਕਤ ਰੋਗ ਦੀ ਵਜ੍ਹਾ ਦੇ ਨਾਲ, ਜਦੋਂ ਉਹ ਪੂਰੇ ਗੰਨੇ ਨੂੰ 3 ਕੱਟ ਮਾਰਦੇ ਨੇ ਨਾ, ਉਹਨੇ ਅੱਖ ਨੇ ਮਿੱਟੀ ਪਾਉਣ ਤੋਂ ਬਾਅਦ ਪਾਣੀ ਸੁੱਕਣਾ ਨਾ, ਉਹਨਾਂ ਜੰਮਣਾ, ਜਦੋਂ ਗੈਪ ਪੂਰੇ ਹੋ ਜਾਣੇ, ਗੈਪ ਪੂਰੇ ਹੋ ਗਏ ਤਾਂ ਫਿਰ ਉਹ ਗੈਪ ਪੂਰੇ ਹੋਣੇ ਨਹੀਂ, ਗੈਪ ਰਹਿ ਕੇ ਗੰਨਾ, ਜਦੋਂ ਗੰਨਾ ਵੀ ਨਹੀਂ ਬਣਿਆ ਤਾਂ ਫਿਰ ਸਾਡੇ ਝਾੜ ਕੀ ਬਣਨੇ ਨੇ। ਇਸ ਕਰਕੇ ਗੰਨਾ ਦਾ ਹਮੇਸ਼ਾ ਜਿਹੜੇ ਜਾਂ ਤਾਂ 3 ਪੀਸਾਂ ਅੱਖਾਂ ਦੇ ਲਾ ਲਓ, ਜਾਂ 2 ਲੱਖ, ਕੁਛ ਲੋਕ 1 ਅੱਖ ਲਾ ਦੇ, ਕਿਉਂਕਿ 1 ਲੱਖ ਮੈਕਸ ਜਿਹੜੇ ਬੀਜ ਵਾਲਾ ਕੰਮ ਕਰਦੇ ਆ, ਜਾਂ ਜਿਹਨਾਂ ਕੋਲ ਕੋਈ ਵੈਜੀਟੇਬਲ ਦਾ ਕੰਮ ਕਰਦੇ ਆ, ਲੇਬਰ ਵਗੈਰਾ ਕੁਝ ਉਹ ਕਰਦੇ ਆ, ਪਰ 2 ਅੱਖਾਂ ਦੇ ਨਾਲ। ਇੱਕ ਛੋਟੀ ਜਿਹੀ ਤੁਹਾਨੂੰ ਸਰ ਤਕਨੀਕ ਦੀ ਸੀ, ਬੜੀ ਅੱਛੀ ਗੱਲ ਕੀਤੀ ਵੀ ਛੋਟੇ ਛੋਟੇ ਨੁਸਖੇ। ਮੇਰੇ ਕੋਲ ਹਰਿਆਣੇ ਦਾ ਜ਼ਿਮੀਂਦਾਰ ਹੈ, ਕਹਿੰਦੇ ਸਰ ਵੀ ਮੈਂ ਜਦੋਂ ਬਿਜਾਈ ਕਰਦਾ, ਮੈਂ 3 ਅੱਖਾਂ ਦੇ ਬਰੋਬਰ ਨਹੀਂ ਪਾਉਂਦਾ, ਮੈਂ 2 ਅੱਖਾਂ ਦੇ ਪਾਉਂਦਾ। ਮੈਂ ਕਿਹਾ ਬਹੁਤ ਅੱਛੀ ਗੱਲ ਹੈ, 2 ਤਾਂ ਸਾਰੇ ਪਾਉਂਦੇ ਆ। ਕਹਿੰਦਾ ਪਾਉਂਦੇ ਸਾਰੇ, ਪਰ ਪਾਉਣ ਦਾ ਢੰਗ ਅਲੱਗ ਹੈ। ਕਹਿੰਦਾ ਮੈਂ ਜਦੋਂ ਬਿਜਾਈ ਕਰਦਾ, ਮੈਂ ਗੁੱਲੀ ਨੂੰ ਇਸ ਤਰ੍ਹਾਂ ਰੱਖਦਾ ਕਿ 1 ਅੱਖ ਇੱਧਰ ਹੋਵੇ ਅਤੇ ਦੂਜੀ ਇੱਧਰ ਹੋਵੇ, ਥੱਲੇ ਨਾ ਜਾਵੇ।
ਕਹਿੰਦਾ ਬਿਜਾਈ ਲਈ ਤਾਂ ਮੇਰਾ ਇੱਕ ਦਿਨ ਐਕਸਟਰਾ ਲੱਗ ਜਾਂਦਾ ਨੋਰਮਲ, ਜਿਹੜੇ ਟੋਟਲ ਦੇ ਬਿਜਾਈ ਦਾ ਟਾਈਮ ਹੈ। ਪਰ ਉਹਦੇ 'ਚ ਇਹ ਫਾਇਦਾ ਹੁੰਦਾ ਵੀ ਇੱਕ ਇੱਕ ਅੱਖ ਜੰਮ ਕੇ ਇੱਦਾਂ ਜ਼ਮੀਨ 'ਚ ਆਉਂਦੀ ਹੈ ਕਿ ਮੈਂ 90% ਤੱਕ ਜੰਮੀ, ਜਦੋਂ ਜੰਮਣ 90% ਹੋ ਗਿਆ ਤਾਂ ਗੰਨਾ ਕਿਉਂ ਨਹੀਂ ਬਣੂਗਾ, ਸਰ ਵਧੂਗਾ ਹੀ। ਬਿਜਾਈ ਉਹਨਾਂ ਨੇ ਕੀਤੀ, ਬਿਜਾਈ ਅਸੀਂ ਵੀ ਕੀਤੀ, ਅਸੀਂ ਵੀ ਗੁੱਲੀ ਸੁੱਤੀ ਤਾਂ ਉਹਨਾਂ ਨੇ ਗੁੱਲੀ ਸੁੱਤੀ। ਬਸ ਉਹ ਕਹਿੰਦਾ ਸਿਰਫ ਲੇਬਰ ਦੇ ਪਿੱਛੇ ਇਹ ਹੋਣਾ ਕਿ ਅੱਖ ਸਹੀ ਹੋਣੀ ਚਾਹੀਦੀ ਆ, ਉਹਦੀ ਪਲੇਸਮੈਂਟ ਜਿਹੜੀ ਹੈ ਸਹੀ ਹੋਣੀ ਚਾਹੀਦੀ। ਹੁਣ ਇਹਦੇ 'ਚ ਇਹ ਸਵਾਲ ਹੁੰਦਾ ਵੀ ਅਗਰ ਅੱਖ ਪਾਉਣੀ ਹੈ, ਕਈ ਵਾਰ ਸਵਾਲ ਆਉਂਦਾ ਕਿ ਸਰ ਅੱਖ ਪਾਉਣੀ ਹੈ ਕਿੰਨਾ ਚੜ੍ਹਾ ਕੇ ਪਾਉਣਾ, ਨੇੜ ਕੇ ਪਾਉਣਾ, ਕਿਸ ਤਰ੍ਹਾਂ ਆਉਂਦਾ। ਔਰ ਗੰਨਾ ਤੁਸੀਂ ਸਾਰੇ ਜਾਣਦੇ ਹੋ, ਗੰਨੇ ਦੀਆਂ ਥੱਲੇ ਦੀਆਂ ਮੱਟੀਆਂ ਦੇਖ ਲਓ, ਪਿੱਛਾ ਦੀਆਂ ਦੇਖ ਲਓ, ਤਾਂ ਉੱਪਰ ਵਾਲੀਆਂ ਦੇਖ ਲਓ। ਜਨਰਲੀ ਇਹ ਮੰਨ ਕੇ ਚੱਲੀਦਾ ਕਿ ਜਦੋਂ 1 ਮਿੰਟ ਉੱਪਰ ਵਾਲੀਆਂ ਅੱਖਾਂ ਨੇੜੇ ਨੇੜੇ ਹੁੰਦੀਆਂ ਉਹਨਾਂ ਦਾ ਦਿਮਾਗ ਬੜਾ ਤਗੜਾ ਹੁੰਦਾ, ਥੱਲੇ ਕਿਉਂਕਿ ਖੰਡ ਬਣੀ ਹੁੰਦੀ ਉਹਦਾ ਦਿਮਾਗ ਹੁੰਦਾ ਪਰ ਉਹਦਾ ਡਿਲੇਟ ਹੀ ਹੁੰਦਾ, ਇਹਦਾ ਚੰਗਾ ਆ ਜਾਂਦਾ। ਹੁਣ ਜੇ ਅਸੀਂ ਉਹ ਬੀਜ ਰਹੇ ਹਾਂ ਥੱਲੇ ਦੀ, ਮਤਲਬ ਕੋਈ ਵਰਾਇਟੀ ਹੈ ਉਹਦੀ ਜਿਹੜੀ ਵਿੱਚ ਦੀ ਆ ਪੋਰੀ ਹੈ ਉਹ ਹੋ ਗਈ 20 ਸੈਂਟੀਮੀਟਰ ਦੀ, ਹੈ ਨਾ, ਉੱਪਰ ਜਾਂ 20 ਸੈਂਟੀਮੀਟਰ 'ਚ 3 ਆ ਗਈਆਂ ਆਪਾਂ, ਫਿਰ ਕੀ ਕਰਾਂਗੇ? ਕੋਸ਼ਿਸ਼ ਇਹ ਕਰਨੀ ਹੈ ਕਿ 1 ਮੀਟਰ ਜਿਹੜਾ ਰਨਿੰਗ ਆਉਂਦਾ ਨਾ ਉਹਦੇ 'ਚ 12 ਅੱਖਾਂ ਪੈ ਜਾਂਦੀਆਂ, ਕਿਉਂਕਿ ਜੇ ਜ਼ਿਆਦਾ ਪਾ ਦਿੰਦੇ ਫਿਰ ਜਦੋਂ ਜਾਲ ਮਾਰਦਾ ਗੰਨੇ ਦੀ ਗਰੋਥ ਚੰਗੀ ਨਹੀਂ ਹੋਈ, ਅਤੇ ਉਸ ਕਰਕੇ ਵੀ ਸਾਡੇ ਨੁਕਸਾਨ ਹੁੰਦੇ ਤਾਂ ਫਸਲ ਲਾਹੇਵੰਦ ਨਹੀਂ ਹੋਈ। ਟ੍ਰੀਟਮੈਂਟ ਦੇਣੀ ਹੁੰਦੀ। ਇੱਕ ਹੋਰ ਵੱਡੀ ਚੀਜ਼ ਹੈ, ਗੰਨਾ ਵੀ ਬੀਜਣਾ ਸੀ, ਬੀਜ ਵੀ ਪਾ ਲਿਆ, ਜਿਹੜੀ ਉਸ ਕਰੋਪ ਨੂੰ ਸਾਫ਼ ਸੁਥਰਾ ਰੱਖਣਾ, ਕਲੀਨ ਕਰੋਪ ਅਪਰੋਚ ਇੱਕ ਕਰਮ ਆਉਂਦੀ ਹੈ, ਉਹ ਬੜਾ ਜ਼ਰੂਰੀ ਹੈ। ਉਹਦੇ ਵਿੱਚ ਜਦੋਂ ਆਪਾਂ ਇੰਟਰਕ੍ਰੋਪਿੰਗ ਦੀ ਗੱਲ ਕੀਤੀ ਹੈ ਜਾਂ ਮਦੀਨਾ ਨੂੰ ਕੰਟਰੋਲ ਦੀ ਗੱਲ ਕੀਤੀ ਹੈ, ਅਗਰ ਉਹ ਸਮੇਂ ਸਿਰ ਕਰਦੇ ਹਾਂ, ਗੋਡੀ ਪਾਉਂਦੇ ਹਾਂ, ਤਾਂ ਕਰੋਪ ਵੈਸੇ ਹੀ ਨਿਕਲ ਜਾਂਦੀ ਹੈ, ਮਲੇਰੀਆ ਹੋ ਜਾਂਦੀ। ਅਤੇ ਤੀਸਰਾ, ਕਿਉਂਕਿ ਅਲੱਗ ਅਲੱਗ ਪੈਰਾਮੀਟਰ ਹੈ ਨਾ, ਇੱਕ ਦੇਸੀ ਤਰੀਕੇ ਨਾਲ ਹੋ ਗਿਆ, ਗੋਡੀ ਨਾਲ ਹੋ ਗਿਆ, ਸੀਡ ਅਸੀਂ ਸੋਧ ਲਿਆ ਕਰਨਾ, ਜੇ ਫਿਰ ਵੀ ਕਿਤੇ ਜ਼ਰੂਰਤ ਪੈਂਦੀ ਹੈ ਫਿਰ ਕੈਮੀਕਲ ਕੰਟਰੋਲ ਹੈਗਾ। ਜੇ ਕੈਮੀਕਲ ਕੰਟਰੋਲ ਦੇ ਵਿੱਚ ਦੇਖੋ ਕੰਟਰੋਲ, ਇੱਕ ਹੁੰਦਾ ਕੰਟਰੋਲ, ਇੱਕ ਹੁੰਦਾ ਪ੍ਰਬੰਧਨ, ਇੱਕ ਹੁੰਦਾ ਰੋਕਣਾ, ਇੱਕ ਹੁੰਦਾ ਬੰਦੋਬਸਤ ਰੋਕਣਾ ਮੈਨੇਜ ਕਰਨਾ। ਇਹ ਜਿਹੜੀਆਂ ਚੀਜ਼ਾਂ ਨਾ ਇਹ ਮੈਨੇਜ ਹੁੰਦੀਆਂ ਨੇ, ਕੰਟਰੋਲ ਬਹੁਤ ਘੱਟ ਹੁੰਦੀਆਂ। ਕਿਉਂ? ਕਿਉਂਕਿ ਅਸੀਂ ਅੰਦਰ ਬੈਠੇ ਹਾਂ, ਹੁਣ ਥੋੜ੍ਹੇ ਦਿਨ ਪਹਿਲੇ ਗਰਮੀ ਲੱਗਦੀ ਸੀ ਤਾਂ ਅਸੀਂ ਏਸੀ ਲਾਉਂਦੇ ਸੀ, ਹੈ ਨਾ, ਹੁਣ ਕੰਬਲ ਲੈਣੇ ਸ਼ੁਰੂ ਕਰਤੇ, ਬਾਅਦ 'ਚ ਰਜਾਈਆਂ ਲੈ ਲੈਣੀਆਂ, ਸਵੈਟਰ ਵੀ ਪਾ ਲੈਣੇ, ਅਸੀਂ ਉੱਤੇ ਨਾਲ ਵਿਚਾਰੇ ਨਾਲ ਖੇਤ ਵਿੱਚ ਹੀ ਰਹਿਣਾ, ਉੱਥੇ ਕੰਟਰੋਲ ਹੋਣਾ ਬਸ 'ਚ ਨਹੀਂ ਹੈਗਾ। ਬਟ ਮੈਨੇਜ ਇਹ ਹੋ ਸਕਦਾ ਕਿ ਉਸ ਲੈਵਲ ਤੋਂ ਥੱਲੇ ਰਹਿ ਜਾਏ ਕਿ ਸਾਡਾ ਨੁਕਸਾਨ ਨਾ ਹੋ। ਤਾਂ ਉਹਦੇ ਲਈ ਕੈਮੀਕਲ ਕੰਟਰੋਲ ਸਾਡਾ ਹੋ ਗਿਆ, ਮਕੈਨੀਕਲ ਕੰਟਰੋਲ ਗੋਡੀ ਦੇ ਨਾਲ ਹੋ ਗਿਆ, ਤਿਖਾਲੀ ਮਾਰ ਲਓ, ਕੁਛ ਕਰੋ। ਇੱਕ ਡਾਕਟਰ ਨਾਲ ਗੱਲ ਕੀਤੀ ਸੀਗੀ ਬਾਇਓਲੋਜੀਕਲ ਕੰਟਰੋਲ, ਬਾਇਓਲੋਜੀਕਲ ਕੰਟਰੋਲ ਇਹ ਹੁੰਦਾ ਕਿ ਜਿੱਦਾਂ ਉੱਲੀ ਹੈ, ਰੱਤੇ ਰੋਗ ਦੀ ਉੱਲੀ ਹੈ, ਇਸੇ ਤਰ੍ਹਾਂ ਜੀ ਦੁਸ਼ਮਣ ਉੱਲੀ ਵੀ ਹੈ, ਜੇ ਮੈਂ ਉਹਦਾ ਨਾਂ ਲੈ ਲਵਾਂ, ਹਾਂਜੀ, ਉਹਦੇ 'ਚ ਕੀ ਹੈਗਾ, ਇਹ ਪਲਿਪਟੋਟ੍ਰਾਇਕਮ ਫਲਕੈਟਮ ਹੈ, ਜਿਹੜੀ ਉੱਲੀ ਲਾਉਂਦੀ ਹੈ, ਰੱਤਾ ਰੋਗ ਲਾਉਂਦੀ ਹੈ, ਦੂਜੀ ਸਾਈਡ ਹੀ ਮਿੱਟੀ ਦੇ ਵਿੱਚ ਜੋ ਉੱਲੀ ਹੁੰਦੀ ਹੈ ਉਹ ਟ੍ਰਾਈਕੋਡਰਮਾ ਹਰਜਾਨਮ ਅਤੇ ਬਿਰੜੀ, ਠੀਕ ਹੈ। ਹੁਣ ਕੁਛ ਮੇਰੇ ਕਿਸਾਨ ਵੀਰ ਇਹ ਕਹਿ ਰਹੇ ਨੇ ਵੀ ਮੈਂ ਜੇ ਟ੍ਰਾਈਕੋਡਰਮਾ ਪਾਤਾ ਹੁਣ ਤਾਂ ਰੱਤਾ ਰੋਗ ਆਉਣਾ ਹੀ ਨਹੀਂ, 2 ਬੋਰੇ ਸੁੱਟਦੇ ਖੇਤ ਦੇ ਵਿੱਚ। ਸੁੱਟਣਾ ਜ਼ਰੂਰੀ ਨਹੀਂ ਹੈ, ਜਿੱਥੇ ਸੁੱਟਿਆ ਉਸ ਖੇਤ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਆਫਟਰ ਆਲ ਇਹ ਉੱਲੀ ਹੈ ਤਾਂ ਜ਼ਿੰਦਾ ਦੇ ਲਈ ਇਹਨਾਂ ਕਿਤੇ ਜੀਣਾ। ਹੁਣ ਇਹ ਵੀ ਹੈ ਕਿ ਜਿੱਥੋਂ ਅਸੀਂ ਟ੍ਰਾਈਕੋਡਰਮਾ ਖਰੀਦਿਆ ਜੇ ਉੱਲੀਆਂ ਬੋਰੇ ਭਰ ਭਰ ਕੇ ਮਿਲ ਜਾਣ, ਮਾਈਕਰੋ ਔਰਗੈਨਿਜ਼ਮ ਹੈ ਜਿਹਨੂੰ ਅਸੀਂ ਖੁੱਲ੍ਹੀ ਅੱਖ ਨਾਲ ਦੇਖ ਨਹੀਂ ਸਕਦੇ, ਮਾਈਕਰੋਸਕੋਪ ਦੇ ਥੱਲੇ ਵੀ ਦੇਖਣਾ ਪੈਂਦਾ, ਉਹਨੂੰ ਅਸੀਂ ਟਰੱਕ ਭਰ ਕੇ ਜਾਂ ਬੋਰਾ ਭਰ ਕੇ ਲਿਆਈਏ, ਪਰ ਉਹਨੂੰ ਕਹੀਏ ਵੀ ਜਦੋਂ ਖੇਤ ਵਿੱਚ ਸੁੱਟਤਾ ਉਹ ਸੁੱਟਿਆ ਕਰੋ। ਮੈਂ ਜਦੋਂ ਕਣਕ ਗੰਨਾ ਕਣਕ ਦੇ ਵਾਢਲਾ ਬੀਜ ਰਹੇ ਸੀ ਨਾ, ਟੈਂਪਰੇਚਰ 36-40 ਜਾ ਰਿਹਾ ਸੀ, ਉਦੋਂ ਅਸੀਂ ਕਹਿੰਦੇ ਅਸੀਂ ਉਹ ਵੀ ਸੁੱਟਤਾ, ਕਿਆ ਰੱਤਾ ਰੋਗ ਰੁਕੇਗਾ? ਨਹੀਂ ਰੁਕੇਗਾ, ਕਿਉਂਕਿ ਇਹ ਜਿਹੜੀ ਉੱਲੀ ਹੈ ਇਹਨਾਂ ਨੂੰ ਰੱਬ ਦੀ ਤਰਫੋਂ ਇੱਕ ਬਖਸ਼ੀਸ਼ ਹੈ, ਇਹਨਾਂ ਦੀ ਜਿਹੜੀ ਗਰੋਥ ਲਈ ਟੈਂਪਰੇਚਰ ਚਾਹੀਦਾ, ਗੰਨੇ ਨੂੰ 36 ਡਿਗਰੀ ਟੈਂਪਰੇਚਰ ਤਾਂ ਚੰਗੀ ਗਰੋਥ ਕਰਦਾ, ਇਸੇ ਤਰ੍ਹਾਂ ਇਹ ਉੱਲੀਆਂ ਇਹਨਾਂ ਨੂੰ 25+-2, ਇਹਨਾਂ ਨੂੰ ਏਸੀ ਵਾਲਾ ਟੈਂਪਰੇਚਰ ਚਾਹੀਦਾ ਫਿਰ ਇਹ ਗਰੋ ਕਰਦੀਆਂ। ਅਤੇ ਅਸੀਂ ਤਾਂ ਉੱਥੇ 32-34-36 ਡਿਗਰੀ ਦੇ ਵਿੱਚ ਅਪ੍ਰੈਲ ਦੇ ਮਹੀਨੇ ਟ੍ਰਾਈਕੋਡਰਮਾ ਸੁੱਟਦੇ, ਮਿੱਟੀ ਸਾਰੀ ਖੁਸ਼ਕ ਹੋਈ ਹੋਈ ਹੈ, ਉੱਲੀ ਨੂੰ ਅਸੀਂ ਕਹਿ ਰਹੇ ਦੇਖੋ ਉੱਲੀ ਨੂੰ, ਉੱਲੀ ਦਾ ਬਾਪ ਜਿਹੜੀ ਤਾਂ ਬੁੱਝੇ ਦੇ ਵਿੱਚ ਹੈ ਉਹ ਤਾਂ ਫਿਰ ਵੀ ਬਚੀ ਹੋਈ ਹੈ, ਦੇਖੋ ਆਲਰੇਡੀ ਖੁਰਾਕ ਦੇ ਵਿੱਚ, ਪਰ ਜਿਹੜਾ ਅਸੀਂ ਬਾਹਰੋਂ ਸੈਪਰੋਫੈਟਸ ਲਿਆ ਕੇ ਦੇ ਰਹੇ ਹਾਂ ਉਹਨੂੰ ਵੀ ਤਾਂ ਜਵਾਣਾ, ਉਹਨੂੰ ਵੀ ਤਾਂ ਕਰਨਾ।
कोशिश ये करिए कि जो असं बायोलॉजिकल कंट्रोल करना उन्होंने कंडीशन भी ध्यान के रखिए। कोशिश करिए कि फरवरी मार्च के जो टैंपरेचर नॉर्मल हो जिदा हूँ अज का टैंपरेचर है नाइट वाला टैंपरेचर 17 तक पहुँच गया दिन वाला थोड़ा ठीक है। अगर हम होर 5 दिन तुम बाद कहोगे जी असं तो ट्राइकोडर्मा पाता टैंपरेचर का डाउन हो गया उस दिन चलना ही नहीं फिर अस कहेंगे ट्राइकोडर्मा भी पाया से ग्रोथ वो रत्ता रोग रुक गया वो जी स्टेज और टाइम की एप्लीकेशन का है वो भी जरूरी है। मैं जी एम साहब बारे गल कर कई बार अभी सुके के गन्ना बीज लिया ना ही ट्राइकोडर्मा सुटता ना भर के पानी भी पा उस उल्ली ने उल्ली जी असं पैदा करके मारन वास्ते तैयार करनी है डिफेंस वास्ते वो तो बेचारी चलन तो पहला ही मर गई उन्हें बीमारी भी रोकनी है तो वो जी स्टेजें अगर लैके आऊंगे वो ट्राइकोडर्मा भी रिलायबल लैब तो रिलायबल सोर्स को जाना भी भाई दसो कि लैब का कितों प्रोडक्ट है असं लैके जाना है तो उन्होंने सही टाइम से सही स्टेज पर पाँना फिर सूँ असर आऊंगे।